ਫਰਾਈ ਕਰ ਲੈ ਜੀ ਇਹਨਾਂ ਨੂੰ ਵੀ ਅਸੀਂ ਕੱਢ ਲਵਾਂਗੇ ਪਲੇਟ ਦੇ ਵਿੱਚ ਬਿਸਮਿਲ੍ਲਾਹ ਰਹਿਮਾਨ ਰਹੀਮ ਸਾਰੇ ਪੀਸ ਜਿਹੜੇ ਨਾਲ ਅਸੀਂ ਕੱਢ ਲਵਾਂਗੇ ਵਧੀਆ ਜਿਹਾ ਇਹਦਾ ਜੋੜ ਲਵਾਂਗੇ ਘਿਓ मसाले दे मसाला माशाला जी बहुत मज़ेदार जहाँ बहुत वधिया जहाँ साडा तैयार हो गया तो हम शुरू करते हैं आप इन्हें फ्राई करना मछली में बिस्मिल्लाह रहमान रहीम जी मछली पकौड़ा बनाना है अज असी तो वधिया जहाँ बहुत क्रिस्पी जहाँ मज़ेदार जहाँ ये वास्ते जी मैं अद्धा किलो मछली ले आ इन जी मैं वधिया जहाँ चंगी तरह धो लिया है तो नाल जी असी लिया है बेसन एक पाव मैं बेसन लिया वा तो इन्होंने दोवे छावों अज असी बनावे वधिया जहाँ मछली पकौड़ा फिश पकौड़ा जिन्होंने कहते हैं क्रिस्पी जहाँ बहुत ही वधिया जहाँ शुरू कर दें अज की रैसपी बिस्मिल्लाह रहमान रहीम बिस्मिल्लाह रहमान रहीम जी बेसन का जरा असी मसाला बनाना वो तैयार कर लेंगे और जी असं मसाले सारे शामिल कर दें सब तो पहले शामिल करेंगे जी नमक बिस्मिल्लाह रहमान रहीम डेढ़ चम्मच जी असं नमक तो शामिल करा बाकी तुसी अपने जायके के मुताबिक जिन्ना तुसी शामिल करना चाहो कर लो नाल जी शामिल करा असी कुटी लाल मिर्च बिस्मिल्लाह रहमान रहीम इन्हों तुसी अपने जायके के मुताबिक जिनी तुसी घट वध कर लो नाल असी काली मिर्च शामिल करा बिस्मिल्लाह रहमान रहीम नाल जी असी शामिल कर देंगे हल्दी बिस्मिल्लाह रहमान रहीम नाल शामिल कर देंगे जी असी धनिया पाउडर बिस्मिल्लाह रहमान रहीम नाल शामिल कर देंगे जी असी जीरा बिस्मिल्लाह रहमान रहीम इन्हों जी असी मिक्स कर लाँगे बिस्मिल्लाह रहमान रहीम वधिया जिन्हें जी असी मिक्स कर लिया ये शामिल करा हम तिक्का मसाला बिस्मिल्लाह रहमान रहीम इन असी शामिल कर देना बिच नाल असी शामिल कर देंगे जी हरिया मिर्चा इनिया एक मिली सी इन्हों शामिल करता नाल शामिल कर देंगे जी असी धनिया हरा धनिया बिस्मिल्लाह रहमान रहीम नाल शामिल कर देंगे इन्हों जी इन्हों जी असी मिक्स कर लाँगे पहलो बिस्मिल्लाह रहमान रहीम बिस्मिल्लाह रहमान रहीम जी हुण इहदे विच जी असी पानी शामिल करांगे हौली हौली ज़्यादा असी ना इहनूं गाढ़ा करना है तो ना ही ज़्यादा असी मसाला जिहड़ा है ना उह पतला बनाना है इन्हां नूं हौली हौली पानी पा के तो असी इन्हां नूं जी वधिया जिहा मिक्स कर लाँगे बिस्मिल्लाह रहमान रहीम वधिया जिहा जी असी मसाला जिहड़ा इदां दा बना लिया है माशाल्लाह जी वधिया तैयार हो गया तो हुण इहदे विच जी असी शामिल करांगे नींबू बिस्मिल्लाह रहमान रहीम इन्हों जी असी वधिया जिहा मिक्स कर लेना नींबूआं नूं सारे मसाले दे मसाला माशाल्लाह जी बहुत मज़ेदार जिहा बहुत वधिया जिहा साडा तैयार हो गया तो हुण शुरू करते हैं आप इन्हां नूं फ्राई करना मछली नूं बिस्मिल्लाह रहमान रहीम पकौड़ा बनाना है जी असी मछली पकौड़ा बिस्मिल्लाह रहमान रहीम एक कढ़ाई लवेंगे जी ये असी घ्यो शामिल करना आए भी तुसी शामिल कर सकते हो मैं घ्यो शामिल करा बिस्मिल्लाह रहमान रहीम बिस्मिल्लाह रहमान रहीम यह जो डीप फ्राई बनावा तो इन्हें थोड़ा जो घ्यो वध ही लगेगा आयल तुम पाना तो आयल भी थोड़ा जहा वध ही लगेगा तो इनू जी असी गर्म कर लेना वधिया जहा इन्ना ज़्यादा गर्म नहीं करना बस दरमियाना तो असी इन्हों गर्म कर लेना घ्यो बिस्मिल्लाह रहमान रहीम जी मसाला वधिया जहाँ असी तैयार कर लिया हूँ जी असी मछली जो इदा पीस फड़ना है तो ये असी लगा देना है बिस्मिल्लाह रहमान रहीम इस तरीके असी चंगी तरह इन डिप कर लेना है चंगी तरह मसाला इस तरह ला लेना है असी तो इनू जी हम असं इदा ही चुके तो फ्राई करा बिस्मिल्लाह रहमान रहीम वधिया जिहा तेल जिहड़ा गर्म हो गया घ्यो गर्म हो गया हुण इहदे विच जी असीं फ्राई करांगे बिस्मिल्लाह रहमान रहीम एक एक पीस इदां जी असीं फ्राई करी जाना है बिस्मिल्लाह रहमान रहीम माशाल्लाह जी इदा ही असी जी इन्हें फ्राई कर लेना दो चार मिनट वास्ते एक साइड तो फ्राई करना उन्हें देर तक भी असं हिलाना नहीं गा क्योंकि साइड असं बदलनी नहीं गी तो वधिया जी इन एक साइड असं गोल्डन फ्राई का करना बिस्मिल्लाह रहमान रहीम माशाल्लाह जी इसी तरीके ना जी तुम्हें इन्हें साइड चेंज करी जानी है वधिया जहा इन्हों फ्राई कर लेना असं दोनों साइडों तो गोल्डन फ्राई का कर लेना है तो माशाल्लाह जी वधिया जहाँ इन्हों फ्राई करके उतार लवेंगे बिस्मिल्लाह रहमान रहीम वधिया जहा फ्राई कर लिया असं इस तरीके ना करना जी इन्हों जी असं कढ़ लवेंगे बिस्मिल्लाह रहमान रहीम बिस्मिल्लाह रहमान रहीम सारे पीस जेडे कढ़ लेने इदा ही बिस्मिल्लाह
ਹੁਣ ਅਸੀਂ ਵਧੀਆ ਜਿਹਾ ਅਸੀਂ ਇਹਨਾਂ ਨੂੰ ਫਰਾਈ ਕਰਕੇ ਤੇ ਇੱਕ ਵਾਰੀ ਕੱਢ ਲਿਆ ਇਹਨਾਂ ਨੂੰ ਜੀ ਇੱਕ ਵਾਰੀ ਫੇਰ ਅਸੀਂ ਫਰਾਈ ਕਰਨਾ ਆਉਂਦੇ ਤੱਕ ਜੀ ਅਸੀਂ ਇਹਨੂੰ ਠੰਡਾ ਕਰ ਲਵਾਂਗੇ ਪਹਿਲਾਂ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਜੀ ਠੰਡਾ ਕਰ ਲਿਆ ਅਸੀਂ 20-25 ਮਿੰਟ ਇਹਨੂੰ ਰੱਖਿਆ ਤੇ ਇਹ ਵਧੀਆ ਜਿਹਾ ਠੰਡੇ ਹੋ ਗਿਆ ਜੀ ਹੁਣ ਅਸੀਂ ਇਹਨਾਂ ਨੂੰ ਫੇਰ ਦੁਬਾਰਾ ਇੱਕ ਦਫਾ ਫਰਾਈ ਕਰਨਾ ਵਾ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਉਸੇ ਬੇਸਨ ਦੇ ਵਿੱਚ ਅਸੀਂ ਇਹਨਾਂ ਨੂੰ ਫਰਾਈ ਕਰਾਂਗੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਇਸ ਦੇ ਵਿੱਚ ਹੀ ਇਹਨਾਂ ਨੂੰ ਫੇਰ ਦੁਬਾਰਾ ਇੱਕ ਦਫਾ ਡਿਪ ਕਰਾਂਗੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਇੱਕ ਇੱਕ ਪੀਸ ਚੁੱਕ ਕੇ ਇਦਾਂ ਅਸੀਂ ਲਗਾ ਲੈਣਾ ਬੇਸਨ ਉੱਪਰ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਇਸੇ ਤਰੀਕੇ ਨਾਲ ਜੀ ਤੇ ਇਹਨਾਂ ਨੂੰ ਜੀ ਅਸੀਂ ਇੱਕ ਵਾਰੀ ਫੇਰ ਇਹਨਾਂ ਨੂੰ ਵਧੀਆ ਜਿਹਾ ਫਰਾਈ ਕਰ ਲੈਣਾ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਘਿਓ ਨੂੰ ਅਸੀਂ ਜੀ ਫੇਰ ਗਰਮ ਕਰ ਲੈਣਾ ਵਧੀਆ ਜਿਹਾ ਅਤੇ ਬਰਾਬਰ ਜਿਹਾ ਗਰਮ ਕਰ ਲੈਣਾ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਪੀਸ ਰੱਖੀ ਜਾਵਾਂਗੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਇੱਦਾਂ ਜੀ ਸਾਰੇ ਪੀਸਾਂ ਨੂੰ ਇਸ ਤਰ੍ਹਾਂ ਇੱਦਾਂ ਹੀ ਦੁਬਾਰਾ ਅਸੀਂ ਬੇਸਨ ਲਗਾਉਣਾ ਹੈ ਅਤੇ ਦੁਬਾਰਾ ਇਹਨਾਂ ਨੂੰ ਅਸੀਂ ਫਰਾਈ ਕਰ ਲੈਣਾ ਹੈ ਵਧੀਆ ਜਿਹਾ ਬਹੁਤ ਹੀ ਮਜ਼ੇਦਾਰ ਇਸ ਤਰ੍ਹਾਂ ਬਣਦੇ ਆ ਜੀ ਬਹੁਤ ਹੀ ਟੇਸਟੀ ਇਸ ਤਰ੍ਹਾਂ ਫਿਸ਼ ਫਰਾਈ ਹੁੰਦੀ ਆ ਮੱਛੀ ਦਾ ਪਕੌੜਾ ਇੱਦਾਂ ਬਹੁਤ ਵਧੀਆ ਬਣਦਾ ਤੁਸੀਂ ਵੀ ਇੱਦਾਂ ਹੀ ਜ਼ਰੂਰ ਬਣਾ ਕੇ ਦੇਖਿਓ ਅਤੇ ਵਧੀਆ ਲੱਗੂਗਾ ਸਾਰਿਆਂ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਇਹਨਾਂ ਸਾਰੇ ਪੀਸ ਜਿਹੜੇ ਨਾ ਅਸੀਂ ਦੁਬਾਰਾ ਫਿਰ ਇੱਦਾਂ ਹੀ ਫਰਾਈ ਕਰ ਲੈਣੇ ਸਾਰੇ ਨੂੰ ਬੇਸਨ ਲਗਾ ਕੇ ਅਤੇ ਅਸੀਂ ਘਿਓ ਦੇ ਵਿੱਚ ਰੱਖ ਦੇਣਾ ਹੈ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਜੀ ਇੱਦਾਂ ਹੀ ਦੁਬਾਰਾ ਫਿਰ ਅਸੀਂ ਇਹਨਾਂ ਨੂੰ ਇੱਕ ਸਾਈਡ ਤੋਂ ਫਰਾਈ ਕਰ ਲੈਣਾ 2-3 ਮਿੰਟ ਵਾਸਤੇ ਇੱਕ ਸਾਈਡ ਤੋਂ ਫਰਾਈ ਕਰਾਂਗੇ ਫਿਰ ਜੀ ਅਸੀਂ ਇਹਨਾਂ ਦੀ ਸਾਈਡ ਜਿਹੜੀ ਆ ਨਾ ਉਹ ਬਦਲਣੀ ਆ ਪਹਿਲਾਂ ਇੱਕ ਸਾਈਡ ਤੋਂ ਅੱਛੇ ਜਿਹੇ ਗੋਲਡਨ ਫਰਾਈ ਹੋ ਜਾਣ ਅਤੇ ਫਿਰ ਅਸੀਂ ਜਿਹੜਾ ਹੈ ਨਾ ਇਹਨਾਂ ਨੂੰ ਹਿਲਾਵਾਂਗੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਇੱਕ ਸਾਈਡ ਤੋਂ ਜੀ ਬਹੁਤ ਵਧੀਆ ਜਿਹਾ ਫਰਾਈ ਕਰ ਲਿਆ ਅਸੀਂ ਇਹਦੀ ਹੁੰਦੀ ਅਸੀਂ ਸਾਈਡ ਜਿਹੜੀ ਆ ਉਹ ਚੇਂਜ ਕਰ ਦੇਵਾਂਗੇ ਹੋਲੇ ਹੱਥ ਨਾਲ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਮਾਸ਼ਾਅੱਲਾ ਜੀ ਬਹੁਤ ਵਧੀਆ ਜਿਹਾ ਸਾਡਾ ਮੱਛੀ ਪਕੌੜਾ ਤਿਆਰ ਹੋ ਗਿਆ ਵਧੀਆ ਜਿਹਾ ਅਤੇ ਬਹੁਤ ਹੀ ਮਜ਼ੇਦਾਰ ਜਿਹਾ ਮੈਂ ਬਣਾਇਆ ਇੱਕ ਨਵੇਂ ਤਰੀਕੇ ਦੇ ਨਾਲ ਡਬਲ ਫਰਾਈ ਕੀਤਾ ਸੀ ਇਹਨੂੰ ਅਤੇ ਇੱਦਾਂ ਹੀ ਸਾਰੇ ਜਿਹੜੇ ਨਾ ਅਸੀਂ ਪੀਸ ਜਿਹੜੇ ਨਾ ਉਹ ਬਦਲਦੇ ਨੇ ਇਹਨਾਂ ਦੇ ਦੂਸਰੇ ਪਾਸੇ ਵੀ ਅਸੀਂ ਇਹਨਾਂ ਨੂੰ ਵਧੀਆ ਜਿਹਾ ਫਰਾਈ ਕਰ ਲੈਣਾ ਵਧੀਆ ਜਿਹਾ ਇਹਨਾਂ ਨੂੰ ਇਹਨਾਂ ਦਾ ਰੰਗ ਜਿਹੜਾ ਹੈ ਨਾ ਵਧੀਆ ਜਿਹਾ ਆ ਜਾਵੇ ਗੋਲਡਨ ਸਲੈਰੀ ਜਿਹਾ ਇਹਦਾ ਰੰਗ ਹੋ ਜਾਵੇ ਅਤੇ ਉਹਦੇ ਤੱਕ ਵੀ ਅਸੀਂ ਇਹਨਾਂ ਨੂੰ ਇਸ ਸਾਈਡ ਤੋਂ ਵੀ ਫਰਾਈ ਕਰ ਲਵਾਂਗੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਮਾਸ਼ਾਅੱਲਾ ਜੀ ਦੋਨਾਂ ਸਾਈਡਾਂ ਤੋਂ ਅਸੀਂ ਵਧੀਆ ਜਿਹਾ ਫਰਾਈ ਕਰ ਲਿਆ ਹੋਊਗੀ ਅਸੀਂ ਇਹਨਾਂ ਨੂੰ ਕੱਢ ਲਵਾਂਗੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਆਹਿਸਤਾ ਆਹਿਸਤਾ ਜੀ ਹਲਕੇ ਹੱਥ ਨਾਲ ਜੀ ਅਸੀਂ ਸਾਰੇ ਪੀਸ ਜਿਹੜੇ ਨਾ ਉਹ ਕੱਢ ਲੈਣੇ ਆ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਸਾਰੇ ਪੀਸ ਵੀ ਅਸੀਂ ਇੱਦਾਂ ਹੀ ਕੱਢ ਲੈਣੇ ਇਹਨਾਂ ਦਾ ਵਧੀਆ ਜਿਹੜਾ ਸਾਰਾ ਘਿਓ ਨੂੰ ਜੋੜ ਲੈਣਾ ਤੇਲ ਜਿਹੜਾ ਅਤੇ ਇਹਨਾਂ ਨੂੰ ਅਸੀਂ ਇੱਕ ਪਲੇਟ ਦੇ ਵਿੱਚ ਕੱਢੀ ਜਾਣਾ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਜਿਹੜੇ ਪੀਸ ਰਹਿ ਗਏ ਨੇ ਜੀ ਉਹ ਅਸੀਂ ਉਹਨਾਂ ਨੂੰ ਵੀ ਫਰਾਈ ਕਰ ਲਵਾਂਗੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਇਸੇ ਤਰੀਕੇ ਨਾਲ ਜਿਸ ਤਰ੍ਹਾਂ ਪਹਿਲਾਂ ਅਸੀਂ ਫਰਾਈ ਕੀਤਾ ਉੱਦਾਂ ਹੀ ਅਸੀਂ ਇਹਨਾਂ ਨੂੰ ਫਰਾਈ ਕਰ ਲੈਣਾ ਹੈ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਇਹਨਾਂ ਨੂੰ ਜੀ ਉਸੇ ਤਰੀਕੇ ਨਾਲ ਜਿਸ ਤਰ੍ਹਾਂ ਪਹਿਲਾਂ ਅਸੀਂ ਫਰਾਈ ਕੀਤਾ ਇੱਕ ਸਾਈਡ ਤੋਂ ਵਧੀਆ ਜਿਹਾ ਫਰਾਈ ਕਰ ਲਾਂਗੇ ਫਿਰ ਜੀ ਇਹਨਾਂ ਦੀ ਸਾਈਡ ਚੇਂਜ ਕਰਕੇ ਇਹਨਾਂ ਨੂੰ ਵਧੀਆ ਜਿਹਾ ਫਰਾਈ ਕਰਕੇ ਅਸੀਂ ਪਲੇਟ ਵਿੱਚ ਕੱਢ ਲਵਾਂਗੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਵਧੀਆ ਜਿਹਾ ਫਰਾਈ ਕਰ ਲਿਆ ਜੀ ਇਹਨਾਂ ਨੂੰ ਵੀ ਅਸੀਂ ਕੱਢ ਲਵਾਂਗੇ ਪਲੇਟ ਦੇ ਵਿੱਚ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਸਾਰੇ ਪੀਸ ਜਿਹੜੇ ਨਾ ਅਸੀਂ ਕੱਢ ਲਵਾਂਗੇ ਵਧੀਆ ਜਿਹਾ ਜੋੜ ਲਵਾਂਗੇ ਘਿਓ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਮਾਸ਼ਾਅੱਲਾ ਜੀ ਬਹੁਤ ਹੀ ਵਧੀਆ ਜਿਹੜਾ ਨਾ ਸਾਡਾ ਮੱਛੀ ਪਕੌੜਾ ਤਿਆਰ ਹੋ ਗਿਆ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਜੀ ਮੈਂ ਬਣਾਇਆ ਹੈ ਅਤੇ ਤੁਸੀਂ ਵੇਖ ਸਕਦੇ ਹੋ ਕਿੰਨਾ ਕ੍ਰਿਸਪੀ ਬਣਿਆ ਹੈ ਅਤੇ ਇਹਨੂੰ ਮੈਂ ਡਬਲ ਜਿਹੜਾ ਨਾ ਫਰਾਈ ਕੀਤਾ ਹੈ ਬੇਸਨ ਲਗਾ ਕੇ ਬਹੁਤ ਹੀ ਆਸਾਨ ਜਿਹੇ ਤਰੀਕੇ ਨਾਲ ਇਹ ਬਣ ਜਾਂਦਾ ਹੈ ਅਤੇ ਬਹੁਤ ਹੀ ਵਧੀਆ ਜਿਹਾ ਇਹ ਬਣਦਾ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਉਂਦਾ ਹੈ ਅਤੇ ਜੀ ਮੈਂ ਤੁਹਾਨੂੰ ਕੱਢ ਕੇ ਵਿਖਾਉਂਦੀ ਵਿੱਚ ਮੱਛੀ ਵੀ ਮਾਸ਼ਾਅੱਲਾ ਜੀ ਬਹੁਤ ਵਧੀਆ ਜੀ ਪੱਕ ਗਈ ਹੈ ਬਹੁਤ ਹੀ ਜੀ ਆਸਾਨ ਜਿਹੇ ਤਰੀਕੇ ਨਾਲ ਇਹਨੂੰ ਅਸੀਂ ਬਣਾਇਆ ਮਾਸ਼ਾਅੱਲਾ ਜੀ ਬਹੁਤ ਹੀ ਵਧੀਆ ਅਤੇ ਤੁਸੀਂ ਵੇਖ ਸਕਦੇ ਹੋ ਕਿੰਨੀ ਮਾਸ਼ਾਅੱਲਾ ਵਧੀਆ ਬਣੀ ਹੈ ਅਤੇ ਬਹੁਤ ਹੀ ਮਜ਼ੇਦਾਰ ਜਿਹਾ ਇਹ ਬਣ ਜਾਂਦਾ ਮੱਛੀ ਪਕੌੜਾ ਅਤੇ ਤੁਸੀਂ ਬਣਾ ਕੇ ਵੇਖਿਓ ਜ਼ਰੂਰ ਅਤੇ ਬੱਚਿਆਂ ਨੂੰ ਪਸੰਦ ਆਊਗਾ ਬੱਚੇ ਸਭ ਬੜੇ ਸਭ ਨਾਲ ਬਹੁਤ ਸ਼ੌਕ ਨਾਲ ਖਾ ਲੈਣਗੇ ਮੱਛੀ ਸਭ ਨੂੰ ਬਹੁਤ ਜ਼ਿਆਦਾ ਪਸੰਦ ਆਊਗਾ ਅਗਰ ਤੁਸੀਂ ਦਹੀਂ ਦੇ ਨਾਲ ਕੈਚਪ ਨਾਲ ਜਿਹਦੇ ਨਾਲ ਮਰਜ਼ੀ ਖਾਣਾ ਚਾਹੋ ਤੁਸੀਂ ਖਾ ਲਵੋ ਅਤੇ ਮਾਸ਼ਾਅੱਲਾ ਜੀ ਬਹੁਤ ਹੀ ਵਧੀਆ ਜਿਹਾ ਤਰੀਕੇ ਨਾਲ ਮੈਂ ਬਣਾਇਆ ਅਗਰ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੇ ਤਾਂ ਤੁਹਾਨੂੰ ਮੇਰੇ ਬਣਾਉਣ ਦਾ ਤਰੀਕਾ ਵਧੀਆ ਲੱਗੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੀ ਵੀਡੀਓ ਨੂੰ ਵੀ ਲਾਈਕ ਜ਼ਰੂਰ ਕਰਿਓ ਅੱਲਾ ਪਾਕ ਤੁਹਾਨੂੰ ਸਭ ਨੂੰ ਖੁਸ਼ ਰੱਖੇ ਆਬਾਦ ਰੱਖੇ ਮੈਂ ਫਿਰ ਹਾਜ਼ਰ ਹੋਵਾਂਗੀ ਜੀ ਇੱਕ ਨਵੀਂ ਵੀਡੀਓ ਲੈ ਕੇ ਉਨੀ ਦੇਰ ਤੱਕ ਜੀ ਅੱਲਾ ਹਾਫਿਜ਼